वाहिगुरु जी का खालसा वाहिगुरु जी की फतेह। बारह माह की पावन बाणी के अंदर सतगुरु पातशाह जी ने बारह महीनों नू आधार बना के गुरमत का उपदेश दृढ़ करवाया है। इत एक एक महीना मनुख दे मन की अवस्था नू बयान करता है। मन दियां कई अवस्थावां हुंदियां ने साध संगत, आपां जगत दे विच जीआं नू वेखदे हां जां पावन बाणी दे विच पढ़दे हां। किते सतगुरु पातशाह जी ने जग्यासु की अवस्था बयान कीती है, किते ज्ञानी की अवस्था बयान कीती है, किते रब तो टुटे हुए मनुख की अवस्था बयान कीती है। सोए मनुख दे जीवन दीआं वख-वख अवस्थावां हुंदियां ने ते पातशाह जी बारह माह की बाणी के अंदर बाहर दे बारह महीनों नूं आधार बना के असल दे विच साढ़े मन की अवस्था का जिक्र कर रहे हैं। उपदेश मन की अवस्था के बाबत ही सानू बख्शिश कर रहे हैं। जिवें बाहर मौसम की तब्दीली होंदी है ते मौसम कई रंग बदलता है, एक ही इलाके दे विच जिथे अक कड़ाके की ठंड पैंदी है उस ही इलाके दे विच फिर अंतां दी पसीने छडाउण वाली गर्मी भी पैंदी है। उत्थे ही फिर ठंडियां हवावां चलदियां, बदल आउंदे, वरखा भी हुंदी है ते उत्थे ही जिहड़ी हुण रुत्त चल रही है जिसनूं सतगुरु पातशाह जी ने इस महीने नूं कहा है भाद दोए। वैसे असीं आम पंजाबी दे विच शब्द वरतदे हाँ भादों जां भादरों। गुरु पिता जी ने इस महीने दे वास्ते शब्द वरत्या है भाद दोए ते बचन कीते भाद दोए भरम भुलाणिया दूजा लगा हेत। ख्याल करना साफ संगत, जिवें पिछला महीना जो बतीत होया पौन दा महीना, जिस महीने दे विच जेठ हाड़ दी अंतां दी गर्मी तों बाद विच बरसातां पैंदियां ने, सारी बनस्पति फुलदी है फलदी है, चारे पासे सावण दी बरसात दे नाल ठंडक दा अहसास हुंदा है। उत्थे ही जदों सावण समाप्त होण वाले पासे अल आउंदा है ते भादरों दी जिहड़ी रुत्त है, इस रुत्त दे अंदर इह दो भावां वाली रुत्त है, भाद दोए दो भावां वाली दुविधा वाली दुचित्ती वाली रुत्त है। एक ही पल बहुत ज्यादा गर्मी हुंदी है, पसीने छुटदे ने इंसान दे ते अगले ही पल कुछ क मिंटां दे विच पता ही नहीं किहड़े पासिओं बदल चढ़ के आ जांदे ते बारिश हो जांदी है ते जदों बारिश हुंदी उहदे तों बाद विच फिर इन्नी क गर्मी हुंदी है कि पता लगदा ही नहीं है कि इत्थे बारिश भी होई होवेगी। इह दोवें भावां वाला मौसम है। इत्थों आपां पिंडों निकलांगे ते हो सकदा है बाहर सड़क ते मीह पैण रिहा होवे ते उहदे तों अगे फिर ना पै रिहा होवे। इह जिहड़ा मौसम इदां दा सतगुरु पातशाह जी ने इहनूं भाद दोए आखिया। इह दो भावां वाला दुचित्ती वाला दुविधा वाला मौसम है। किते जाणा वी होवे ते मन दे विच ख्याल आउंदा है कि इत्थे दे मौसम ठीक है, अगे दा पता नहीं उत्थे की बण रिहा होवेगा। इह इदां दा मौसम है। सतगुरु पातशाह जी कहिंदे कि भाद दोए भरम भुलाणिया दूजा लगा हेत। पातशाह जी कहिंदे कि जिवें इह मौसम जिहड़ा इह दुविधा वाला दुचित्ती वाला दो भावां दे वाला, इसे ही तरह जिहड़े जीव संसार ते आके केवल ते केवल पदार्थां दे अंदर अपना प्यार पा के रखदे ने, दूजा लगा हेत। हेत दा भाव है प्रेम प्यार। संसार दे पदार्थां दे नाल जिन्हां दा प्रेम है, केवल ते केवल मायक पदार्थां दे अंदर जिन्हां ने अपना चित जोड़िया होया, ओह असल दे विच इंसान भरम दे विच ने। भाद दोए भरम भुलाणिया, ओह भरम दे विच भुल्ले होए जीव हन जिहड़े एक नूं छड के ते दूजे दे नाल अपना प्रेम पाउंदे हन। वेखो साध संगत, इस संसार दे उपर जो भी कुछ सानू दिखाई देंदा,
ਜਾਂ ਸਾਡੀਆਂ ਅੱਖਾਂ ਦੀ ਵੇਖਣ ਸ਼ਕਤੀ ਤੋਂ ਪਰੇ ਵੀ ਹੈ। ਸਾਰਾ ਕੁਝ ਹੀ ਉਸ ਮਾਲਕ ਦੀ ਬਣਾਈ ਹੋਈ ਰਚਨਾ ਹੀ ਹੈ। ਉਸ ਮਾਲਕ ਤੋਂ ਬਾਹਰ ਕੁਝ ਵੀ ਨਹੀਂ ਹੈ। ਦਾਤਾ ਉਹ ਮਾਲਕ ਤੇ ਬਾਕੀ ਸਾਰੀਆਂ ਹੀ ਉਹਦੀਆਂ ਦਾਤਾਂ ਹਨ। ਪਰ ਇਨਸਾਨ ਦੀ ਖੇਡ ਇਹ ਬਣ ਜਾਂਦੀ ਹੈ, ਇਨਸਾਨ ਜਦੋਂ ਭਰਮ ਦੇ ਵਿੱਚ ਫਸ ਜਾਵੇ, ਦਾਤਾ ਵਿਸਰ ਜਾਂਦਾ, ਦਾਤਾ ਦੇ ਨਾਲ ਪ੍ਰੇਮ ਪੈ ਜਾਂਦਾ ਹੈ। ਹੁਣ ਭਰਮ ਜਿਹੜਾ ਹੈ, ਪਾਤਸ਼ਾਹ ਨੇ ਇੱਥੇ ਕਹਿਣਾ ਭਰਮ ਭੁਲਾਣੀਆਂ, ਭਰਮ ਦੇ ਵਿੱਚ ਭੁੱਲਿਆ ਹੋਇਆ ਜੀਵ। ਭਰਮ ਕੀ ਹੈ? ਭਰਮ ਦੀ ਪਰਿਭਾਸ਼ਾ ਇਹ ਹੈ, ਜੋ ਸੱਚ ਹੋਵੇ ਇਨਸਾਨ ਉਹਨੂੰ ਸਮਝੇ ਨਾ, ਤੇ ਜੋ ਝੂਠ ਹੋਵੇ ਇਨਸਾਨ ਉਹਨੂੰ ਸੱਚ ਕਰਕੇ ਸਮਝੀ ਜਾਵੇ, ਜੋ ਨਹੀਂ ਹੈ ਉਹਨੂੰ ਸਮਝੇ ਕਿ ਇਹ ਹੋ ਰਿਹਾ, ਤੇ ਜੋ ਹੋ ਰਿਹਾ ਉਹਨੂੰ ਸਮਝੇ ਦਾ ਉਹ ਆਖੇ ਕਿ ਇਹ ਤੇ ਹੈ ਹੀ ਨਹੀਂ ਆ। ਇਹ ਭਰਮ ਦੀ ਪਰਿਭਾਸ਼ਾ ਹੈ। ਭਗਤ ਰਵਿਦਾਸ ਜੀ ਦੇ ਬਚਨ ਆਉਂਦੇ ਹਨ, ਮਾਧਵੇ ਕਿਆ ਕਹੀਏ ਭਰਮ ਐਸਾ। ਭਰਮ ਕਿੱਦਾਂ ਦਾ ਹੁੰਦਾ? ਭਰਮ ਦੀ ਡੈਫੀਨੇਸ਼ਨ ਪਰਿਭਾਸ਼ਾ ਕੀ ਹੈ? ਕਹਿੰਦੇ ਜੈਸਾ ਮੰਨੀਐ ਹੋਏ ਨਾ ਤੈਸਾ। ਜੋ ਅਸੀਂ ਮੰਨਦੇ ਹਾਂ ਸੱਚ ਓਦਾਂ ਨਹੀਂ ਹੈ। ਸੱਚ ਅਸਲ ਦੇ ਵਿੱਚ ਕੁਝ ਹੋਰ ਹੈ, ਪਰ ਅਸੀਂ ਭਰਮ ਦੇ ਵਿੱਚ ਹਾਂ। ਸਾਨੂੰ ਲੱਗਦਾ ਹੈ ਕਿ ਸੱਚ ਇਹੋ ਹੀ ਹੈ, ਇਹਦੇ ਤੋਂ ਪਰੇ ਕੁਝ ਵੀ ਨਹੀਂ ਹੈ। ਇਹ ਭਰਮ ਦੀ ਖੇਡ ਹੈ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਬੜੇ ਪਿਆਰੇ ਬਚਨ ਨੇ, ਕਹਿੰਦੇ ਸਾਧੋ ਇਹ ਜੱਗ ਭਰਮ ਭੁਲਾਨਾ। ਕਹਿੰਦੇ ਇਹ ਸਾਰਾ ਹੀ ਜੱਗ ਭਰਮ ਦੇ ਵਿੱਚ ਭੁੱਲਿਆ ਕਰਦਾ ਹੈ। ਕਿਹੜੇ ਭਰਮ ਦੇ ਵਿੱਚ? ਰਾਮ ਨਾਮ ਕਾ ਸਿਮਰਨ ਛੋੜਿਆ, ਮਾਇਆ ਹੱਥ ਬਿਕਾਨਾ। ਪਰਮਾਤਮਾ ਦਾ ਸਿਮਰਨ ਛੱਡਿਆ ਤੇ ਮਾਇਆ ਦੇ ਹੱਥੋਂ ਇਹ ਵਿਕਦਾ ਜਾ ਰਿਹਾ ਸਾਰਾ ਸੰਸਾਰ। ਇੱਥੇ ਮਾਇਆ ਦਾ ਮਤਲਬ ਕੇਵਲ ਪੈਸਾ ਨਹੀਂ, ਕੇਵਲ ਧਨ ਦੌਲਤ ਨਹੀਂ। ਮਾਇਆ ਦਾ ਮਤਲਬ ਹਰ ਇੱਕ ਉਹ ਚੀਜ਼ ਹੈ ਜਿਹੜੀ ਇਨਸਾਨ ਨੂੰ ਪਰਮਾਤਮਾ ਤੋਂ ਦੂਰ ਕਰਦੀ ਹੈ। ਕਈ ਵਾਰ ਕਿਸੇ ਇਨਸਾਨ ਦੇ ਕੋਲ ਪੈਸਾ ਧੇਲਾ ਤੇ ਬਹੁਤ ਘੱਟ ਹੁੰਦਾ, ਪਰ ਜੇਕਰ ਉਹਦੇ ਕੋਲ ਚਾਰ ਕਿਤਾਬਾਂ ਦਾ ਗਿਆਨ ਹੋਵੇ ਤੇ ਉਹ ਗਿਆਨ ਦੇ ਹੰਕਾਰ ਦੇ ਵਿੱਚ ਹੀ ਰੱਬ ਨੂੰ ਭੁੱਲ ਕੇ ਬੈਠ ਜਾਂਦਾ। ਹਰ ਇੱਕ ਉਹ ਚੀਜ਼ ਜਿਹੜੀ ਇਨਸਾਨ ਨੂੰ ਪਰਮਾਤਮਾ ਤੋਂ ਦੂਰ ਕਰਦੀ ਹੈ। ਬਾਣੀ ਦੇ ਬਚਨ ਨੇ ਇਹ ਮਾਇਆ ਜਿੱਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ। ਮਾਇਆ ਉਹ ਹੈ ਜਿਹਨੇ ਰੱਬ ਭੁਲਾ ਦਿੱਤਾ ਤੇ ਦੂਜੇ ਪਾਸੇ ਚਿੱਤ ਜੋੜ ਦਿੱਤਾ, ਰੱਬ ਨੂੰ ਛੱਡ ਕੇ ਦੂਜੇ ਪਾਸੇ ਚਿੱਤ ਜੋੜ ਦਿੱਤਾ, ਉਹ ਚੀਜ਼ ਮਾਇਆ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਮਾਇਆ ਹੱਥ ਬਿਖਾਨਾ, ਮਾਇਆ ਦੇ ਹੱਥੋਂ ਵਿਕਿਆ ਹੋਇਆ। ਤੇ ਜਿਹੜਾ ਭਰਮ ਦੇ ਵਿੱਚ ਪੈ ਗਿਆ, ਹੁਣ ਉਹਦੀ ਖੇਡ ਕੀ ਬਣਦੀ ਹੈ? ਸੁਖਮਣੀ ਸਾਹਿਬ ਜੀ ਦਾ ਪਾਠ ਆਪ ਜੀ ਕਰਦੇ ਹੋ, ਬੜੇ ਪਿਆਰੇ ਬਚਨ ਹਨ। ਪਾਤਸ਼ਾਹ ਕਹਿੰਦੇ ਅਣਿਕ ਭਾਂਤ ਮਾਇਆ ਕੇ ਹੇਤ, ਸਰ ਪਰ ਹੋਵਤ ਜਾਣ ਅਨੇਕ। ਕਹਿੰਦੇ ਵੀ ਇੱਕ ਗੱਲ ਸਮਝ ਲੈਣੀ, ਮਾਇਆ ਦੇ ਜਿਹੜੇ ਪਿਆਰ ਨੇ ਨਾ, ਹੇਤ ਦਾ ਭਾਵ ਹੈ ਪਿਆਰ। ਕਹਿੰਦੇ ਮਾਇਆ ਦਾ ਪ੍ਰੇਮ ਪਿਆਰ ਬੜੇ ਹੀ ਤਰੀਕਿਆਂ ਦੇ ਨਾਲ ਇਨਸਾਨ ਲਾਉਂਦਾ ਆ। ਕਿਸੇ ਨੂੰ ਆਪਣੇ ਗਿਆਨ ਦੇ ਨਾਲ ਪਿਆਰ ਹੈ, ਉਹ ਸੋਚਦਾ ਹੈ ਕਿ ਮੈਂ ਬੜਾ ਸਿਆਣਾ, ਮੈਂ ਗਿਆਨੀ ਧਿਆਨੀ ਬੰਦਾ, ਮੈਨੂੰ ਬੜੀ ਨੌਲੇਜ ਹੈ, ਬੜੀ ਜਾਣਕਾਰੀ ਹੈ, ਮੇਰੇ ਤੋਂ ਵੱਧ ਸਿਆਣਾ ਕੋਈ ਨਹੀਂ। ਕੋਈ ਕਹਿੰਦਾ ਹੈ ਕਿ ਮੈਂ ਬੜੇ ਪੈਸੇ ਧੇਲੇ ਵਾਲਾ, ਕੋਈ ਕਹਿੰਦਾ ਹੈ ਕਿ ਮੇਰੇ ਕੋਲ ਉੱਚਾ ਰੁਤਬਾ, ਮੇਰੀ ਸਰਕਾਰੀ ਦਰਬਾਰੇ ਸੁਣਵਾਈ ਹੁੰਦੀ ਹੈ। ਕੋਈ ਮਾਇਆ ਦੇ ਕਿਸੇ ਪ੍ਰੇਮ ਦੇ ਵਿੱਚ ਹੈ, ਕੋਈ ਮਾਇਆ ਦੇ ਕਿਸੇ ਪ੍ਰੇਮ ਦੇ ਵਿੱਚ ਫਸਿਆ ਹੋਇਆ ਹੈ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਮਾਇਆ ਦਾ ਰੂਪ ਜਿਹੜਾ ਮਰਜ਼ੀ ਹੋਵੇ, ਭਾਵੇਂ ਜਾਣਕਾਰੀ, ਨੌਲੇਜ, ਗਿਆਨ, ਸਿਆਣਪ, ਚਲਾਕੀਆਂ ਚਤੁਰਾਈਆਂ ਹੋਣ, ਭਾਵੇਂ ਕਿਤੇ ਬਾਹਰ ਦੇ ਧਨ ਪਦਾਰਥ ਹੋਣ, ਜਾਇਦਾਦ ਹੋਵੇ, ਕੁਝ ਵੀ ਹੋਵੇ, ਕਹਿੰਦੇ ਇੱਕ ਗੱਲ ਸਮਝ ਲੈਣੀ ਵੀ ਹੈ ਇਹ ਸਾਰੇ ਹੀ ਨਸ਼ਟ ਹੋਣ ਵਾਲੇ, ਸੱਚ ਇਹ ਹਮੇਸ਼ਾ ਨਹੀਂ ਰਹਿਣ ਵਾਲੇ। ਫਿਰ ਪਾਤਸ਼ਾਹ ਨੇ ਅੱਗੇ ਬਿਆਨ ਕੀਤਾ, ਕਹਿੰਦੇ ਬਿਰਖ ਕੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸੈ ਉਹ ਮਨ ਪਛਤਾਵੈ। ਹੁਣ ਇੱਕ ਰੁੱਖ ਆ, ਰੁੱਖ ਦੀ ਸਾਫ਼ ਸਿੰਘ ਜੀ ਛਾਂ ਹੈ। ਆਪਾਂ ਕਿਤੇ ਉਸਦੀ ਛਾਂ ਨੂੰ ਗਰਮੀਆਂ ਦੇ ਵਿੱਚ ਮਾਣਦੇ ਹੋਈਏ, ਉਹਦੀ ਛਾਂ ਦਾ ਆਨੰਦ ਮਾਣਦੇ ਹੋਈਏ। ਹੁਣ ਤੁਸੀਂ ਖਿਆਲ ਕਰੋ, ਰੁੱਖ ਦੀ ਛਾਂ ਜਿਹੜੀ ਹੈ ਉਹ ਮਨੁੱਖ ਨੂੰ ਸਹੂਲਤ ਤਾਂ ਦਿੰਦੀ ਹੈ, ਗਰਮੀ ਤੋਂ ਬਚਾਉਂਦੀ ਤਾਂ ਹੈ, ਪਰ ਉਹ ਛਾਂ ਹਮੇਸ਼ਾ ਵਾਸਤੇ ਨਹੀਂ। ਉਸ ਛਾਂ ਦੀ ਹੋਂਦ ਉਸ ਰੁੱਖ ਦੇ ਕਰਕੇ ਹੈ। ਹੁਣ ਜੇ ਕੋਈ ਮਨੁੱਖ ਇਹ ਸੋਚੇ ਵੀ ਮੈਂ ਛਾਂ ਦੇ ਨਾਲ ਪਿਆਰ ਪਾ ਲਵਾਂ, ਰੁੱਖ ਦੇ ਨਾਲ ਮੇਰਾ ਕੋਈ ਪਿਆਰ ਨਹੀਂ, ਰੁੱਖ ਨੂੰ ਨਾ ਕਦੇ ਪਾਣੀ ਪਾਵਾਂ, ਇਹਨੂੰ ਭਾਵੇਂ ਵੱਢ ਕੇ ਸੁੱਟਦਾ, ਇਹਨੂੰ ਝਾੜ ਦੇਵਾਂ, ਜੋ ਮਰਜ਼ੀ ਕਰਦਿਆਂ, ਇਹਨੂੰ ਮੈਂ ਕੀ ਕਰਨਾ,
रुख का मैनू कोई फायदा नहीं, मैनू तो फायदा सारा हैगा है छां का। तो सतगुरु पातशाह जी कहिंदे रुख नू छड़ के जे छां दे नाल प्यार पालिया तो एक गल का चेता रखी, वह बिनसै वह मन पछतावै, छां हमेशा वास्ते नहीं रहनी, रुख तो हमेशा वास्ते ही उत्थे है। छां ते जिन्ना चिर धुप दे विच है उन्ना चिर तैनू प्राप्त हो रही है, पर रुख ते हमेशा वास्ते है। सतगुरु पातशाह जी ने इहो ही माया की छेड़ समझाई है, इहो ही साध संगत जी परम है। जो छड़ना सो अस्थिर कर मानै, जो होवन सो दूर पराना। छोड़ जाए तिसका श्रम करै, संग सहाई तिस पर हरै। जो छड़ के जाना उन्हूं कहिंदा है कि यह मेरा है, जो मेरा है असल दे विच, जो हर थां ते है। जो छड़ना सो अस्थिर कर मानै, जो छड़ना है छड़ के चला जाना, उहदे तों लड़दा है एक दूजे दे नाल, पर जो है जो होवन सो दूर पराने। जेड़ा हर थां ते है, हर थां ते कौन है साफ संगत, जय जय पेखो तह हजूर दूर कतो न जाई, रब रहिया सरबत्र मैं मन सदा ध्याई। हर थां ते कौन है, सब गोबिंद है, सब गोबिंद है, गोबिंद बिन नहीं कोई। जेड़ा परमात्मा हर थां ते है, हर एक हिरदे दे अंदर है, हर थां ते जिस मालिक दी जोत है, उस परमात्मा नूं ते इह अपने तों दूर समझदा आ। पर जो कुछ उस परमात्मा दा बनाया होया बाहर दा पसारा जिहड़ा छड्ड के जाणा आ, उहनूं इह कहिंदा है कि इह मेरा आ, उहदे नाल इह अपना प्रेम पा लैंदा। छोड़ जाए तिसका श्रम करै, संग सहाई तिस पर हरै। जो छड के चला जाना उहदे वास्ते ते उद्दम करदा ही रहिंदा है, हमेशा करदा रहिंदा, चपटे पैर दौड़ जिहड़ी है उहदे वास्ते जो छड के जाना। पर जो नाल है, संग सहाई तिस पर हरै, जो हमेशा ही संग सहाई है, उहनूं छड दिंदा, उहदे नाल प्रीत ही नहीं पाउंदा। इहो ही असल दे विच भरम है साध संगत। जो कुछ संसार दे पदार्थ जो भी कुछ सानूं दिखाई दिंदा, इह हमेशा वास्ते सच नहीं, इह इक ना इक दिन बिनसनहार है। हाँ इह जरूर है कि रुख दी छावीं बैठियां धुप तों बचा हुंदा, उह छां जिहड़ी है उह मनुख नूं सहूलत दिंदी है, छावें बैठना ते हर इक नूं चंगा लगदा। पर एक गल हमेशा अपने मन विच पक्की करनी कि उह छां उन्ना चिर है जिन्ना चिर रुख है। जे रुख नहीं है तो वह छां भी जिहड़ी उह इनसान नूं कदे सुख नहीं दे सकदी, छां दी होंद ही रुख दे नाल है। साध संगत असीं छां मननी चाहुंदे हां पर रुख दे नाल सानूं कोई मतलब नहीं। जिवें बाणी दे बचन ने ना कि जिहड़ा ते देण वाला जिन्ने सारा कुछ कीता उहनूं ते मनुख कुछ नहीं समझदा, ते जो उहने कीता उहनूं पहाड़ां वांग समझदा। कीते कहो मेरा समानै करन हार ते निजामै। जो कुछ परमात्मा ने बनाया कीता उहनूं इह वड्डा समझदा ते परमात्मा नूं छोटा समझदा, क्योंकि इहदी इह हालत हो जांदी है दात प्यारी विसरिया दातारा। दातां दे नाल प्रेम पै जांदा ते दाता भुल जांदा। भाई गुरदास जी ने एक बड़े प्यारे बचन लिखे ने, कहिंदे बंदा जदों संसार ते आउंदा जन्म लैके, रब मनुख नूं जन्म देण तों पहलां, संसार ते भेजण तों पहलां मनुख नूं असन बसन दे के भेजदा, उहदा अस्तर बस्तर उहदे कर्मां दे विच दाणा पाणी लिख के उहनूं संसार ते भेजदा। ते मनुख परमात्मा दे नाल इक वादा करदा कि रब्बा तूं मैनूं संसार ते भेजण लगदा, मैं संसार ते जाके तेरी भगती करांगा, तेरा नाम जपांगा। भाई गुरदास जी बचन करदे ने, कहिंदे असन बसन संग लीने ओ बचन कीने, जन्म लै साध संग श्री गुर आराधै। रब जी तुसीं दाणा पाणी लिख के मेरे कर्मां दे विच मैनूं संसार ते भेज रहे हो, मैं संसार ते जाके तुहाडा नाम जपांगा, मैं संसार ते जाके गुरु की संगत दे विच जुड़ के तुहाडे नाम दे नाल जुड़ांगा, गुरु की संगत करिया करांगा। हुण इह वादा कीता आओ बचन कीने, बचन दा भाव है वादा करना किसे नूं वचन दे बिना। पर भाई गुरदास जी कहिंदे होया कि इहां आए दाता बिसराए, इत्थे आया दाता भुल गया, ते भुलिया क्यों, दासी लपटाए। दाते दी दासी है माया, माया दे पदार्थ, दाता परमात्मा ते उहदी दासी जिहड़ी ओह माया है।
इहा आए दाता बिसराए दाती लपटाए पंच दूत भूत भ्रम भ्रमत असाध हैं। इथे आया संसार ते आके दाता भुल गया क्योंकि ओदियां दातां नूं ही सच करके मन लिया। ते पंच दूत भूत भ्रम भ्रमत असाध हैं। फिर पंज विशियां विकारां दे विच हमेशा ही उस भ्रम दे विच भटकदा होया अपने जीवन नूं गुजार रिहा। जो छड़ना सो अस्थिर कर मन है। एक बड़ी प्यारी गाथा कि कोई बादशाह वो अपने महल दे बाहर ड्यूटी ते खड़ा होया। एक कोई बुजुर्ग फकीर लागो भी लंघिया। वो लंघिया ते उन्हें राजे नूं पुछया कि यह महल कीदा। राजा कहिंदा जी यह महल मेरा। फकीर चला गया। कुछ दिनों बाद फिर लंघिया। फिर राजा उत्थे खड़ा सी। राजे नूं फिर पुछया कहिंदा जी मेरा। कई बार जो इदा लंघिया तो एक दिन राजे ने अक के जवाब दिता। कह लगा कि वैसे तुसी शकल सूरत तो उम्र तो बड़े स्याने लगते हो। मैं तो समझ गया कि तुसी कोई साई फकीर लोग हो कोई स्याने हो पर तुसी ते कमलिया वाले न्याणिया वाली गल्लां करदे पए हो। तुसी मैनू छड़ के मेरे देश के दे एक बच्चे नू भी पुछ लो ना। वो बच्चा भी तुहानू कह देगा दस देगा कि यह महल मेरा है भाव के राजे का। तो तुसी इको गल वार वार पुछी जांदे हो। वो फकीर कह लगे कि राजे दा तू अपनी उम्र वेख तू अजे भर जवानी दे विच है ते मैं सारी उम्र हंडा चुका तेरे दादे पड़दादे की उम्र का। कदी तेरा दादा तेरी थां ते इस महल की ड्योढ़ी के उत्ते छत के उत्ते खलोता हुंदा सी। उदो मैं भर जवानी दे विच हाँ उदो मैं लंघदिया होया तेरे दादे ने इहो सवाल किया ते वह कहिंदा ही है महल मेरा। तेरा दादा संसार तों चला गया। तेरा पिता राजा बनिया। उन्हूं मैं सवाल इहो किया कि लंघदिया आउंदिया वह भी कहिंदा ही मेरा। अज तेनू पुछ रहा अज तू भी कह रहा है मेरा। पर सच तो यह है ना ये तेरे दादे दा होया ना तेरे पिता दा होया ते ना ही ये तेरा होना है। ना ये तेरा होना तू चला जाएगा आने वाली तेरिया पीढ़ियां ने कहना यह साडा। पर सच तो यह है कि यह किसी का भी नहीं है। यह किसी का भी नहीं है क्योंकि आप जिन्हें भी है ना संसार के पदार्थ असी खर्चद्या खर्चद्या आखिर नूं थक जाने भाव कि जीवन की एक सीमा वो जो जीवन की सीमा पूरी हो जाती है फिर जो कुछ भी मनुख अपना समझदा वह एक पल दे विच एक छिण दे विच पराया हो जाता है। तां संगत बाणी दे बड़े प्यारे एक थां ते बचन आउंदे ने। सतगुरु पातशाह जी कहिंदे कि जेकर किते माया सांभण वाला मनुख किते संसार तों चलिया जावे ना कहिंदे खसम मरे तो नार ना रोवे उस रखवारा औरो होवे। जे किते माया सांभण वाला सारा कुछ बनाउण वाला किते संसार तों चला जावे ते ओ माया ओ संसार दे पदार्थ ओ रोंदे नहीं ओदे जान तों बाद। क्यों नहीं रोंदे क्योंकि माया नूं पता एक चला गया मैनू सांभण वाले कई होर बैठे आ जिन्हां ने इहदे तों बाद विच मैनू सांभ लैणा। कई वार ते इन्नी कलयुग दी खेड वापरदी है कि जान तों बाद वाली गल तां बड़ी दूर दी है। किसी इंसान दे जीउंदियां जी ओहदियां वस्तां नूं सांभण दी दौड़ लग जांदी है। ਇਹ ਸੰਸਾਰ ਦੀ ਖੇਡ ਅਹਿਸਾਸ ਹੁੰਦਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹੋ ਹੀ ਭਰਮ ਹੈ ਇਹੋ ਹੀ ਛਲਾਵਾ ਇਸੇ ਭਰਮ ਦੇ ਵਿੱਚ ਹੀ ਇਨਸਾਨ ਫਿਰ ਭਟਕਦਾ ਹੋਇਆ। ਪਰ ਹੁਣ ਇਸ ਭਰਮ ਤੋਂ ਬਚਿਆ ਕਿਵੇਂ ਜਾਵੇ ਕਿਉਂਕਿ ਸਿਰਫ ਸਿੱਕੇ ਦਾ ਇੱਕ ਪਾਸਾ ਹੀ ਨਹੀਂ। ਗੁਰੂ ਪਿਤਾ ਨੇ ਕੇਵਲ ਇਕੱਲੀਆਂ ਬਿਮਾਰੀਆਂ ਹੀ ਨਹੀਂ ਦੱਸੀਆਂ ਇੱਕ ਚੰਗੇ ਵੈਦ ਦੇ ਵਾਂਗ ਉਹਨਾਂ ਬਿਮਾਰੀਆਂ ਦਾ ਇਲਾਜ ਵੀ ਦੱਸਿਆ ਅਤੇ ਉਹ ਸਤਿਗੁਰੂ ਪਾਤਸ਼ਾਹ ਜੀ ਅੱਗੇ ਆਖਰ 'ਤੇ ਜਾ ਕੇ ਉਹ ਬਚਨ ਸਾਂਝੇ ਕਰਦੇ ਨੇ। ਫਿਲਹਾਲ ਸਤਿਗੁਰੂ ਪਾਤਸ਼ਾਹ ਜੀ ਅਗਲੇ ਬਚਨਾਂ ਦੇ ਵਿੱਚ ਸਾਨੂੰ ਇਹੋ ਸਮਝਾ ਰਹੇ ਕਿ ਜਦੋਂ ਭਰਮ ਦੇ ਵਿੱਚ ਪੈ ਜਾਵੇ ਫਿਰ ਉਹਦੀ ਹਾਲਤ ਕੀ ਹੁੰਦੀ ਹੈ ਭਰਮ ਦੇ ਵਿੱਚ। ਅਤੇ ਫਿਰ ਕਈ ਵਾਰ ਭਰਮ ਦੇ ਵਿੱਚ ਪਿਆ ਪਿਆ ਵਿਖਾਵਾ ਵੀ ਬੜਾ ਕਰਦਾ ਹੈ ਭਰਮ ਭੁਲੇਖਿਆਂ ਦੇ ਵਿੱਚ ਹੈ ਭਟਕਣਾਂ ਦੇ ਵਿੱਚ ਪਿਆ ਪਰ ਬਾਹਰੋਂ ਵਿਖਾਵਾ ਕਰਦਾ ਹੈ ਕਿ ਮੈਂ ਬੜਾ ਹੀ ਰੱਬ ਦਾ ਭਗਤ ਹਾਂ ਬਾਹਰੋਂ ਬੜੇ ਹਾਰ ਸ਼ਿੰਗਾਰ ਬਣਾ ਲੈਂਦਾ। ਪਰ ਸਤਿਗੁਰੂ ਕਹਿੰਦੇ ਲੱਖ ਸ਼ਿੰਗਾਰ ਬਣਾਇਆ ਕਾਰਜ ਨਹੀਂ ਕੇਲ। ਕੋਈ ਲੱਖਾਂ ਸ਼ਿੰਗਾਰ ਵੀ ਬਾਹਰੋਂ ਬਣਾ ਲਵੇ ਤੇ ਉਹ ਫਿਰ ਕਿਸੇ ਕੰਮ ਨਹੀਂ ਕਿਉਂਕਿ ਜੇ ਅੰਦਰੋਂ ਹੀ ਪ੍ਰੀਤ ਨਹੀਂ ਹੈਗੀ ਅੰਦਰੋਂ ਹੀ ਮਾਲਕ ਦੇ ਨਾਲ ਪ੍ਰੇਮ ਨਹੀਂ ਹੈਗਾ ਫਿਰ ਬਾਹਰ ਦਾ ਦਿਖਾਵਾ ਵੀ ਕਿਸੇ ਕੰਮ ਨਹੀਂ ਆਉਂਦਾ।
सतगुरु पातशाह जी दे साथ संगत इत्थे असल दे विच इक इस्त्री अते उहदे पति दे पति पत्नी दे रिश्ते दी उदाहरण बड़ी प्यारी वरती है। पातशाह ने बाणी दे विच वार वार यह उदाहरण वरती क्योंकि गुरबाणी दे अनुसार इस धरती ते रहण वाला हर एक जीव ਉਹ ਇੱਕ ਇਸਤਰੀ ਦੇ ਵਾਂਗ ਹੈ, ਭਾਵੇਂ ਉਹ ਮਰਦ ਹੈ ਭਾਵੇਂ ਔਰਤ ਹੈ, ਤੇ ਪਤੀ ਸਾਰਿਆਂ ਦਾ ਹੀ ਪਰਮਾਤਮਾ ਹੈ, ਪਤੀ ਪਰਮਾਤਮਾ ਹੈ ਸਾਰਿਆਂ ਦਾ। ਆਪਾਂ ਜਿੰਨੇ ਵੀ ਸੰਸਾਰ ਦੇ ਮਨੁੱਖ ਹਾਂ ਉਹ ਉਸ ਮਾਲਕ ਦੀ ਪਤਨੀ ਦੇ ਵਾਂਗ ਹੈ। ਹੁਣ ਪਤੀ ਪਤਨੀ ਦਾ ਜਿਹੜਾ ਰਿਸ਼ਤਾ ਹੈ ਸਾਧ ਸੰਗਤ, ਮੰਨ ਲਓ ਕਿ ਖੇਡ ਏਦਾਂ ਦੀ ਬਣ ਜਾਵੇ ਕਿ ਪਤਨੀ ਦੇ ਮਨ ਦੇ ਵਿੱਚ ਪਤੀ ਦੇ ਪ੍ਰਤੀ ਕੋਈ ਪ੍ਰੇਮ ਨਾ ਹੋਵੇ, ਕੋਈ ਸਤਿਕਾਰ ਕੋਈ ਇੱਜ਼ਤ ਮਾਣ ਨਾ ਹੋਵੇ, ਤੇ ਕਿਤੇ ਬਾਹਰ ਅੰਦਰ ਜਦੋਂ ਕਿਤੇ ਜਾਣਾ ਚਾਰ ਲੋਕਾਂ ਦੇ ਵਿੱਚ ਰਿਸ਼ਤੇਦਾਰਾਂ ਦੇ ਵਿੱਚ, ਤੇ ਉਦੋਂ ਉਹ ਆਪਣੇ ਆਪ ਨੂੰ ਹਾਰ ਸ਼ਿੰਗਾਰ ਕਰੇ ਕਿ ਜਿਵੇਂ ਮਾਂਗ ਦੇ ਵਿੱਚ ਸੰਧੂਰ ਵੀ ਪਾ ਲਿਆ, ਬਾਹਰ ਦੇ ਵਿੱਚ ਚੂੜਾ ਵੀ ਪਾ ਲਿਆ, ਮੰਗਲ ਸੂਤਰ ਵੀ ਪਾ ਲਿਆ, ਬੜਾ ਕੁਝ ਕਰ ਲਿਆ, ਬਾਹਰ ਇਹ ਦਿਖਾਵੇ ਕਿ ਮੈਂ ਸੁਹਾਗਣ ਹਾਂ, ਮੈਂ ਪਤੀ ਵਾਲੀ ਹਾਂ, ਪਰ ਉਹਦੀ ਅੰਦਰ ਦੀ ਜਿਹੜੀ ਖੇਡ ਹੈ ਉਹਦੇ ਅੰਦਰ ਮਨ ਦੇ ਵਿੱਚ ਪਤੀ ਦੇ ਪ੍ਰਤੀ ਪਿਆਰ ਨਾ ਹੋਵੇ। ਇਹ ਗੱਲ ਇਕੱਲੀ ਪਤੀ ਦੀ ਪਤਨੀ ਦੀ ਨਹੀਂ, ਜੇ ਪਤੀ ਦੀ ਖੇਡ ਵੀ ਇਹ ਹੋਵੇ ਕਿ ਉਹ ਬਾਹਰੋਂ ਤੇ ਵਿਖਾਵਾ ਕਰੇ ਪਰ ਉਹਦੇ ਮਨ ਦੇ ਅੰਦਰ ਪਤਨੀ ਦੇ ਪ੍ਰਤੀ ਰਿਸਪੈਕਟ, ਪਿਆਰ, ਇੱਜ਼ਤ ਜਾਂ ਉਹਦਾ ਖਿਆਲ ਕਰਨਾ, ਕੇਅਰ ਕਰਨੀ, ਇੱਦਾਂ ਦੀਆਂ ਭਾਵਨਾਵਾਂ ਅੰਦਰ ਨਾ ਹੋਣ, ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਫਿਰ ਬਾਹਰ ਦਾ ਵਿਖਾਵਾ ਉਹ ਕਿਹੇ ਕੰਮ ਨਹੀਂ। ਇਹੋ ਹੀ ਖੇਡ ਮਨੁੱਖ ਦੀ ਆ ਕਿ ਮਨ ਅੰਦਰ ਆਪਣੇ ਪਤੀ ਪਰਮਾਤਮਾ ਦੇ ਬਾਰੇ ਪਿਆਰ ਨਾ ਹੋਵੇ, ਮਨ ਦੇ ਅੰਦਰ ਪ੍ਰੇਮ ਨਾ ਹੋਵੇ, ਤੇ ਬਾਹਰੋਂ ਵਿਖਾਵਾ ਕਰੇ ਕਿ ਮੈਂ ਉਸ ਪਤੀ ਪਰਮੇਸ਼ਰ ਦਾ ਬੜਾ ਵੱਡਾ ਸ਼ਰਧਾਲੂ ਹਾਂ, ਬੜਾ ਵੱਡਾ ਭਗਤ ਹਾਂ, ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਜਿਹੜਾ ਬਾਹਰ ਦਾ ਵਿਖਾਵਾ ਇਹ ਕਿਸੇ ਕੰਮ ਨਹੀਂ ਆਉਣਾ। ਸਾਧ ਸੰਗਤ, ਬਾਣੀ ਨੇ ਬੜੇ ਹੀ ਪਿਆਰੇ ਬਚਨ ਕਰਕੇ ਇਹ ਉਦਾਹਰਨਾਂ ਵਰਤ ਕੇ ਵਾਰ ਵਾਰ ਸਾਡੇ ਸਮਾਜਿਕ ਰਿਸ਼ਤਿਆਂ ਦੀਆਂ ਸਾਨੂੰ ਅਸਲ ਦੇ ਵਿੱਚ ਗੁਰਮਤ ਦਾ ਸੱਚ ਸਮਝਾਇਆ, ਸਾਨੂੰ ਬ੍ਰਹਮ ਗਿਆਨ ਬਖਸ਼ਿਸ਼ ਕੀਤਾ ਇਹਨਾਂ ਨਿੱਕੀਆਂ ਨਿੱਕੀਆਂ ਉਦਾਹਰਨਾਂ ਦੇ ਵਿੱਚੋਂ। ਸਾਧ ਸੰਗਤ, ਜੇ ਸ਼ਬਦ ਦੇ ਨਾਲ ਹਿਰਦਾ ਸ਼ੁੱਧ ਨਹੀਂ ਹੋਇਆ ਤੇ ਪਾਤਸ਼ਾਹ ਕਹਿੰਦੇ ਜਿੰਨੇ ਮਰਜ਼ੀ ਬਾਹਰ ਦੇ ਹਾਰ ਸ਼ਿੰਗਾਰ ਕਰ ਲਾ, ਜੇ ਪਤੀ ਪਰਮੇਸ਼ਰ ਦੀ ਸਾਰ ਨੂੰ ਨਹੀਂ ਜਾਣਿਆ ਤੇ ਇਹ ਬਾਹਰ ਦੇ ਹਾਰ ਸ਼ਿੰਗਾਰ ਸਾਰੇ ਹੀ ਵਿਅਰਥ ਹੋ ਜਾਂਦੇ ਨੇ, ਤੇ ਫਿਰ ਹਾਲਤ ਕੀ ਬਣਦੀ ਹੈ ਕਿ ਉਹ ਜਿਹੜਾ ਜੀਵ ਜਿਨ੍ਹਾਂ ਦੀ ਇੱਦਾਂ ਦੀ ਅਵਸਥਾ ਹੋ ਜਾਵੇ, ਬਾਹਰੋਂ ਕਰ ਲਿਆ ਹਾਰ ਸ਼ਿੰਗਾਰ, ਹੁਣ ਬਾਹਰ ਦਾ ਹਾਰ ਸ਼ਿੰਗਾਰ ਧਰਮ ਦੇ ਆਧਾਰ ਤੇ ਕੀ ਹੈ? ਇੱਕ ਔਰਤ ਹਾਰ ਸ਼ਿੰਗਾਰ ਕਰਦੀ ਹੈ, ਮੇਕਅਪ ਕਰਦੀ ਹੈ, ਗਹਿਣੇ ਪਾਉਂਦੀ ਹੈ, ਪਰ ਇੱਕ ਧਰਮ ਦੀ ਦੁਨੀਆਂ ਦੇ ਵਿੱਚ ਹਾਰ ਸ਼ਿੰਗਾਰ ਕੀ ਹੈ? ਜਿਹੜਾ ਭਾਈ ਸੱਜਣ ਨੇ ਜਿਹਦਾ ਜੀਵਨ ਤੇ ਠੱਗਾਂ ਵਾਲਾ ਸੀ ਪਰ ਬਾਹਰੋਂ ਉਹਨੇ ਧਰਮ ਦਾ ਚੋਲਾ, ਧਰਮ ਦਾ ਬਾਣਾ ਪਾਇਆ ਹੋਇਆ ਸੀ, ਉਹ ਧਾਰਮਿਕ ਹਾਰ ਸ਼ਿੰਗਾਰ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਕਿਸੇ ਵੀ ਲੇਖੇ ਦੇ ਵਿੱਚ ਨਹੀਂ ਆਉਣਾ, ਉਹਦਾ ਕੋਈ ਵੀ ਫਾਇਦਾ ਨਹੀਂ। ਜੇ ਮਨ ਦੇ ਵਿੱਚ ਪਰਮਾਤਮਾ ਪਤੀ ਦਾ ਪਿਆਰ ਨਹੀਂ ਹੈ ਤੇ ਉਹ ਇੱਕ ਨਹੀਂ ਤੂੰ ਲੱਖਾਂ ਸ਼ਿੰਗਾਰ ਕਰ ਲਾ, ਉਹਦੇ ਨਾਲ ਪਰਮਾਤਮਾ ਦੀ ਪ੍ਰਸੰਨਤਾ ਦਾ ਪਾਤਰ ਨਹੀਂ ਬਣ ਸਕਦਾ। ਅੱਗੇ ਪਾਤਸ਼ਾਹ ਨੇ ਵਚਨ ਕੀਤੇ, ਜਿੱਤ ਦਿਨ ਦੇਹ ਬਿਨਸਸੀ ਤਿਤ ਵੇਲੈ ਕਹਿਸਨ ਪ੍ਰੇਮ। ਕਹਿੰਦੇ ਜਿੰਨੇ ਵੀ ਸਾਕ ਸੰਬੰਧੀ ਨੇ, ਵੇਖੋ ਇਹ ਸੱਚ ਸਮਝਾਇਆ ਸਤਿਗੁਰੂ ਪਾਤਸ਼ਾਹ ਜੀ ਨੇ, ਤੇ ਇਹ ਸੱਚ ਕਈ ਵਾਰ ਅਸੀਂ ਕਈ ਵਹਿਮਾਂ ਦੇ ਵਿੱਚ ਪੈ ਜਾਂਦੇ ਹਾਂ। ਕਈ ਵਾਰ ਇੱਦਾਂ ਦੇ ਬਚਨ ਸਾਡੇ ਮਨ ਦੇ ਵਿੱਚ ਆਉਂਦੇ ਆ ਕਿ ਅੱਜ ਸੰਗਰਾਂਦ ਦਾ ਦਿਨ ਹੈ, ਅਸੀਂ ਅੱਜ ਗੁਰੂ ਘਰ ਦੇ ਵਿੱਚ ਸੁੱਖਾਂ ਸੁੱਖਣ ਦੇ ਵਾਸਤੇ ਅਸੀਂ ਅਰਦਾਸਾਂ ਬੇਨਤੀਆਂ ਦੇ ਵਿੱਚ ਆਏ ਹਾਂ, ਤੇ ਇਹ ਕਿਹੜੇ ਬਚਨ ਹੋ ਰਹੇ ਨੇ? ਪਰ ਇਹ ਗੁਰੂ ਪਾਤਸ਼ਾਹ ਜੀ ਨੇ ਸਮੇਂ ਦਾ ਸੱਚ ਸਾਨੂੰ ਦੱਸਿਆ। ਹੁਣ ਜਿਹੜਾ ਵੀ ਕੋਈ ਇਨਸਾਨ ਰੱਬ ਨੂੰ ਭੁਲਾ ਕੇ, ਯਾਦ ਗੁਰੂ ਦੀ ਨੂੰ ਭੁਲਾ ਕੇ ਜੇ ਸੰਸਾਰ ਦੇ ਮੋਹ ਪਦਾਰਥਾਂ ਦੇ ਵਿੱਚ ਹੀ ਫਸਿਆ ਰਵੇ ਤੇ ਫਿਰ ਗੁਰੂ ਪਿਤਾ ਜੀ ਉਹਨੂੰ ਸਮਝਾਉਂਦੇ ਆ ਵੀ ਜਿਨ੍ਹਾਂ ਦੇ ਕਰਕੇ ਤੂੰ ਸਾਰਾ ਦਿਨ ਝੂਠ ਮਾਰਦਾ, ਠੱਗੀਆਂ ਮਾਰਦਾ, ਮਾਇਆ ਨੂੰ ਪਾਪਾਂ ਦੇ ਨਾਲ ਇਕੱਠਾ ਕਰ ਕਰਕੇ ਆਪਣੀਆਂ ਤਿਜੋਰੀਆਂ ਭਰਦਾ, ਜੋ ਕੁਝ ਵੀ ਤੂੰ ਕਰਦਾ ਇੱਕ ਗੱਲ ਸੱਚ ਕਰਕੇ ਜਾਣੀ, ਜਿੱਦਣ ਤੇਰੀ ਦੇਹ ਬਿਨਸ ਸੀ, ਜਿੱਦਣ ਇਸ ਸਰੀਰ ਦੇ ਅੰਦਰੋਂ ਸਵਾਸਾਂ ਨੇ ਉਡਾਰੀ ਮਾਰ ਦਿੱਤੀ, ਉਦਣ ਕੀ ਹੋਵੇਗਾ? ਤਿਤ ਵੇਲੈ ਕਹਿਸਨ ਪ੍ਰੇਤ। ਜਿਨ੍ਹਾਂ ਦੇ ਕਰਕੇ ਸਾਰਾ ਕੁਝ ਕਰਦਾ ਰਿਹਾ, ਪਾਪ ਕਮਾਉਂਦਾ ਰਿਹਾ, ਉਹਨਾਂ ਨੇ ਕਹਿ ਦੇਣਾ ਜਦੋਂ ਅੰਦਰੋਂ ਹੰਸੋ ਉਡਾਰੀ ਮਾਰ ਗਿਆ, ਉਹਨਾਂ ਕਹਿਣਾ ਇਹ ਤੇ ਹੁਣ ਪ੍ਰੇਤ ਹੈ, ਇਹ ਤੇ ਹੁਣ ਭੂਤ ਹੈ। ਖਿਆਲ ਕਰਿਓ ਸਾਧ ਸੰਗਤ, ਸਾਡੇ ਘਰਾਂ ਦੀ ਇਹ ਅਵਸਥਾ ਹੁੰਦੀ ਹੈ ਨਾ, ਕੋਈ ਪੁਰਾਣੀ ਚੜ੍ਹਾਈ ਕਰ ਜਾਵੇ ਨਾ, ਕੋਈ ਬਜ਼ੁਰਗ, ਇੰਨਾ ਕੁ ਆਪਾਂ ਵਹਿਮਾਂ ਦੇ ਵਿੱਚ ਫਸੇ ਹੋਏ ਹਾਂ ਨਾ।
ਸਾਡੀਆਂ ਤੁਸੀਂ ਜਿੰਨੀਆਂ ਵੇਖਿਓ ਜਿੰਨੀਆਂ ਵੀ ਰੀਤਾਂ ਰਸਮਾਂ ਅਸੀਂ ਨਿਭਾਵਾਂਗੇ ਨਾ ਉਹ ਸਾਰੀਆਂ ਵਹਿਮਾਂ ਦੇ ਨਾਲ ਜੁੜੀਆਂ ਹੋਈਆਂ ਅਤੇ ਵਹਿਮ ਕੀ ਹੈ ਕਿ ਜਦੋਂ ਕੋਈ ਚੜ੍ਹਾਈ ਕਰ ਗਿਆ ਅਸੀਂ ਕਹਿੰਦੇ ਵੀ ਇਹ ਤਾਂ ਹੁਣ ਪ੍ਰੇਤ ਬਣ ਗਿਆ ਇਹ ਤਾਂ ਹੁਣ ਭੂਤ ਬਣ ਗਿਆ ਫਿਰ ਉਹਦੇ ਤੋਂ ਬਾਅਦ ਵਿੱਚ ਕੀ ਕਰਾਂਗੇ ਜੇ ਬਾਪੂ ਹੈ ਕਹਾਂਗੇ ਜੀ ਇਹਦਾ ਮੰਜਾ ਵੀ ਨਾਲੇ ਲੈ ਜਾਓ ਇਹਦੇ ਬਿਸਤਰੇ ਵੀ ਨਾਲੇ ਲੈ ਜਾਓ ਜੇ ਬਾਪੂ ਨੇ ਕੋਈ ਦਵਾਈਆਂ ਖਾਂਦਾ ਹੋਵੇ ਬਾਪੂ ਕਹਾਂਗੇ ਵੀ ਇਹਦੀਆਂ ਦਵਾਈਆਂ ਵੀ ਨਾਲੇ ਲੈ ਜਾਓ ਵੀ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਹੁਣ ਉਹਦੀ ਕਿਤੇ ਪ੍ਰੇਤ ਆਤਮਾ ਕਿਤੇ ਇੱਥੇ ਨਾ ਰਹਿ ਜਾਵੇ ਹਾਂ ਉਹ ਵੱਖਰੀ ਗੱਲ ਹੈ ਜੇ ਬਾਪੂ ਜਦੋਂ ਪੂਰਾ ਹੋਇਆ ਜੇ ਉਹਦੀ ਜੇਬ ਦੇ ਵਿੱਚ ਪੈਸੇ ਨੇ ਤਾਂ ਉਹ ਭਾਵੇਂ ਕੱਢ ਕੇ ਰੱਖ ਲਓ ਜੇ ਉਹਨੇ ਹੱਥ ਦੇ ਵਿੱਚ ਕੋਈ ਮੁੰਦਰੀ ਕੋਈ ਛਾਪ ਪਾਈ ਹੋਈ ਹੈ ਤਾਂ ਉਹ ਲਾ ਕੇ ਰੱਖ ਲਓ ਕਿਉਂਕਿ ਪਦਾਰਥਾਂ ਨੂੰ ਥੋੜ੍ਹਾ ਕੋਈ ਪ੍ਰੇਤ ਚੰਬੜਦਾ ਇਹ ਸਾਡੇ ਸਮੇਂ ਦਾ ਸੱਚ ਹੈ ਸਾਧ ਸੰਗਤ ਇਹਦੇ ਤੋਂ ਆਪਾਂ ਮੁਣਕਰ ਵੀ ਨਹੀਂ ਹੋ ਸਕਦੇ ਫਿਰ ਉਹਦੇ ਤੋਂ ਬਾਅਦ ਵਿੱਚ ਜਿੰਨਾ ਕੁਝ ਵੀ ਆਪਾਂ ਕਰਦੇ ਹਾਂ ਆ ਜਿਹੜਾ ਬਾਹਰ ਜਾ ਕੇ ਭੰਡਾਰ ਭੰਗਣਾ ਜਾਂ ਕਪਾਲ ਕਿਰਿਆ ਕਰਨੀ ਹੈ ਜਾਂ ਜਿਹੜਾ ਰਾਹ ਦੇ ਵਿੱਚ ਜਾ ਕੇ ਅੱਧ ਵਾਟਾ ਕਰਦੇ ਹਾਂ ਵੀ ਪੈਰ ਪਹਿਲਾਂ ਇੱਕ ਪਾਸੇ ਨੂੰ ਬਾਅਦ 'ਚ ਦੂਜੇ ਪਾਸੇ ਨੂੰ ਉਹਦਾ ਭਾਵ ਇਹ ਹੈ ਅਸੀਂ ਕਹਿੰਦੇ ਹਾਂ ਵੀ ਜਦੋਂ ਪੈਰ ਘਬਾ ਦਿੱਤੇ ਵੀ ਇਹ ਹੁਣ ਸਾਡੇ ਵੱਲ ਨੂੰ ਨਾ ਆਵੇ ਸਾਡੇ ਪਿੰਡ ਵਾਪਸ ਨਾ ਆਵੇ ਅਗਲੇ ਪਿੰਡ ਨੂੰ ਚਲਾ ਜਾਵੇ ਅਤੇ ਅਗਲੇ ਪਿੰਡ ਵਾਲੇ ਸਾਡੇ ਵੱਲ ਨੂੰ ਕਰਤੇ ਇਹਦਾ ਮਤਲਬ ਵੀ ਉਹਨਾਂ ਦੇ ਸਾਡੇ ਵੱਲ ਨੂੰ ਤੁਰੇ ਆਉਣਗੇ ਤਾਂ ਸਾਡੇ ਉਹਨਾਂ ਵੱਲ ਨੂੰ ਤੁਰੇ ਜਾਣਗੇ ਇਹ ਸਿਰਫ ਅਸੀਂ ਵਹਿਮਾਂ ਦੇ ਵਿੱਚ ਫਸੇ ਹੋਏ ਹਾਂ ਫਿਰ ਆ ਜਿਹੜੀ ਮੋੜਵੀ ਵਾਲਾ ਕੰਮ ਹੁੰਦਾ ਸੀ ਵੀ ਉਹਦੇ 'ਚ ਕਹਿਣਾ ਵੀ ਜੇ ਇਨਸਾਨ ਕੋਈ ਚੱਲ ਵਸਿਆ ਅਤੇ ਇਹਦਾ ਜੇ ਆਪਣੇ ਪਿੰਡ ਤੋਂ ਬਾਅਦ 'ਚ ਇਹਦਾ ਸਹੁਰਿਆਂ ਨਾਲ ਬੜਾ ਪ੍ਰੇਮ ਹੁੰਦਾ ਅਤੇ ਇਹ ਇੱਥੇ ਨਹੀਂ ਤਾਂ ਸਹੁਰਿਆਂ ਦੇ ਚਲਾ ਗਿਆ ਹੋਵੇਗਾ ਉੱਥੇ ਜਾ ਕੇ ਧਾਹਾਂ ਮਾਰ ਕੇ ਸਹੁਰਿਆਂ ਤੋਂ ਵੀ ਕੱਢ ਕੇ ਆਈਏ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਿਰਫ ਵਹਿਮਾਂ ਦੇ ਨਾਲ ਜੁੜੀਆਂ ਹੋਈਆਂ ਸੱਚ ਇਹ ਹੈ ਕਿ ਜਦੋਂ ਕੋਈ ਸਾਧ ਸੰਗਤ ਜੀ ਅੰਦਰੋਂ ਹੰਸੋ ਡਾਰੀ ਮਾਰ ਗਿਆ ਆਪਾਂ ਉਹਦੇ ਤੋਂ ਬਾਅਦ ਵਿੱਚ ਸਰੀਰ ਨੂੰ ਸਿਰਫ ਉਹਨੂੰ ਨਸ਼ਟ ਕਰਨਾ ਹੁੰਦਾ ਆ ਜੋ ਸੰਸਕਾਰ ਦਾ ਵਿਧੀ ਵਿਧਾਨ ਉੱਥੋਂ ਤੱਕ ਜਦੋਂ ਅੰਦਰੋਂ ਉਡਾਰੀ ਮਾਰ ਗਿਆ ਉਹ ਤਾਂ ਮਿੱਟੀ ਹੈ ਊਠ ਸਧਾਇਓ ਸ਼ੂਟਰ ਮਾਟੀ ਦੇਖ ਨਾਨਕ ਮਿਥਨ ਮੁਹਾਸਾ ਹੈ ਸੋ ਪਾਤਸ਼ਾਹ ਜੀ ਇਹ ਸਮਝਾ ਰਹੇ ਨੇ ਕਿ ਜਦੋਂ ਅੰਦਰੋਂ ਸਵਾਸ ਉਡਾਰੀ ਮਾਰ ਗਏ ਨਾ ਉਹਦੇ ਤੋਂ ਬਾਅਦ ਵਿੱਚ ਭਲਿਆ ਤੈਨੂੰ ਹਰ ਕੋਈ ਪ੍ਰੇਤ ਕਹਿੰਦਾ ਘਰ ਕੀ ਨਾਰ ਬਹੁਤ ਹਿੱਤ ਜਾਸਿਓ ਸਦਾ ਰਹਿਤ ਸੰਗ ਲਾਗੀ ਜਪ ਹੀ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ ਜਿਹੜੀ ਤੇਰੀ ਆਪਣੀ ਪਤਨੀ ਵੀ ਹੋਵੇਗੀ ਨਾ ਉਹਨੇ ਵੀ ਕਹਿਣਾ ਜਿਹਦੇ ਨਾਲ ਸਾਰੀ ਜ਼ਿੰਦਗੀ ਗੁਜ਼ਾਰੀ ਜੀਵਨ ਕੱਟਿਆ ਉਹਨੇ ਵੀ ਨਹੀਂ ਕਹਿਣਾ ਵੀ ਇਹਨੂੰ ਰੱਖ ਲਓ ਉਹਨੇ ਵੀ ਕਹਿਣਾ ਵੀ ਇਹਨੂੰ ਹੁਣ ਲੈ ਜਾਓ ਇਹਨੂੰ ਹੁਣ ਕੱਢੋ ਘਰੋਂ ਫਿਰ ਸਤਿਗੁਰੂ ਪਾਤਸ਼ਾਹ ਜੀ ਅੱਗੇ ਸੱਚ ਸਮਝਾ ਰਹੇ ਨੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਪਕੜ ਚਲਾਇਣ ਦੂਤ ਜਮ ਕਿਸੇ ਨਾ ਦੇਨੀ ਭੇਤ ਕਹਿੰਦੇ ਇੱਕ ਗੱਲ ਵੇਖੀ ਜਦੋਂ ਉਹ ਸਮਾਂ ਆ ਗਿਆ ਕਿਸੇ ਨੂੰ ਵੀ ਭੇਤ ਨਹੀਂ ਪਰਮਾਤਮਾ ਦਿੰਦਾ ਕਿਸੇ ਨੂੰ ਵੀ ਈਵਨ ਕਿ ਤੇਰੇ ਸਰੀਰ ਨੂੰ ਵੀ ਇੱਥੋਂ ਤੱਕ ਤੇਰੇ ਸਰੀਰ ਨੂੰ ਵੀ ਨਹੀਂ ਪਤਾ ਲੱਗਦਾ ਤੇਰੇ ਸਰੀਰ ਨੂੰ ਵੀ ਆਈ ਆਗਿਆ ਪਿਰੋ ਬੁਲਾਇਆ ਨਾ ਧਨ ਪੁੱਛੀ ਨਾ ਮਤਾ ਪਕਾਇਆ ਜਦੋਂ ਪਰਮਾਤਮਾ ਦਾ ਹੁਕਮ ਆਇਆ ਤੇਰੇ ਸਰੀਰ ਨੂੰ ਵੀ ਨਹੀਂ ਪੁੱਛਣਾ ਕੋਈ ਸਲਾਹ ਨਹੀਂ ਕਰਦੀ ਕੋਈ ਸਲਾਹ ਮਸ਼ਵਰਾ ਨਹੀਂ ਕਰਨਾ ਬਸ ਹੁਕਮ ਦੇਣਾ ਵੀ ਚੱਲ ਭਾਈ ਹੁਣ ਤੇਰਾ ਵੇਲਾ ਆ ਗਿਆ ਉੱਥੇ ਕਿਸੇ ਦੇ ਨਾਲ ਕੋਈ ਸਲਾਹ ਮਸ਼ਵਰਾ ਨਹੀਂ ਫਿਰ ਪਾਤਸ਼ਾਹ ਜੀ ਕਹਿੰਦੇ ਛੱਡ ਖੜੋਤੇ ਖਿਣੇ ਮਾਹੀ ਜਿਨ ਸਿਓ ਲੱਗਾ ਹੇਤ ਜਿਨ੍ਹਾਂ ਦੇ ਪਿਆਰ ਦੇ ਵਿੱਚ ਬਹਿ ਕੇ ਪਾਪ ਕਮਾਵੇਂਗਾ ਸੱਚ ਕਰਕੇ ਜਾਣੀ ਇੱਕ ਪਲ ਦੇ ਵਿੱਚ ਛੱਡ ਕੇ ਸਾਰਿਆਂ ਨੇ ਬੇਗਾਨੇ ਹੋ ਜਾਣਾ ਅਤੇ ਤੇਰੀ ਹਾਲਤ ਕੀ ਹੱਥ ਮਰੋੜੈ ਤਨ ਕਪੈ ਸਿਆਹੋ ਹੋਆ ਸੇਤ ਫਿਰ ਜਦੋਂ ਅੰਤਲਾ ਵੇਲਾ ਆਉਂਦਾ ਕਈ ਵਾਰ ਮਨੁੱਖ ਦਾ ਫਿਰ ਇੱਕ ਰੰਗ ਜਾਂਦਾ ਇੱਕ ਰੰਗ ਆਉਂਦਾ ਕਹਿੰਦੇ ਹੱਥ ਮਰੋੜੇ ਜਾਣੇ ਨੇ ਆਖਰੀ ਵਕਤ ਦੀ ਗੱਲ ਸਤਿਗੁਰੂ ਪਾਤਸ਼ਾਹ ਜੀ ਇੱਥੇ ਸਮਝਾ ਰਹੇ ਨੇ ਕਹਿੰਦੇ ਉਦੋਂ ਖੇਡ ਇੱਦਾਂ ਦੀ ਬਣ ਜਾਂਦੀ ਜੇ ਬਾਬਾ ਸ਼ੇਖਦੇਵ ਜੀ ਕਹਿੰਦੇ ਨਾ ਜਿੰਦ ਨਮਾਣੀ ਕੱਢੀ ਹੈ ਹੱਡਾਂ ਨੂੰ ਖੜਕਾਏ ਹੱਡ ਕੋੜ ਭੰਨ ਕੇ ਅਤੇ ਪਰਮਾਤਮਾ ਜਿੰਦ ਨਮਾਣੀ ਨੂੰ ਕੱਢ ਕੇ ਜਦੋਂ ਸਮਾਂ ਪੂਰਾ ਹੋ ਜਾਵੇ ਉਦੋਂ ਲੈ ਜਾਂਦਾ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਸਾਡੇ ਜੀਵਨ ਦਾ ਇਹ ਸੱਚ ਸਮਝਾ ਰਹੇ ਨੇ ਕਿ ਅੰਤ ਵੇਲਾ ਤੇ ਤੇਰਾ ਇਹੋ ਹੀ ਹੈ ਭਾਵੇਂ ਤੂੰ ਗਹਿਰੀਆਂ ਡੂੰਘੀਆਂ ਨੀਹਾਂ ਪੁੱਟ ਕੇ ਉੱਤੇ ਮਹਿਲ ਉਸਾਰ ਲਾ ਤੇ ਭਾਵੇਂ ਤੂੰ ਕੱਖਾਂ ਦੀ ਕੁੱਲੀ ਦੇ ਵਿੱਚ ਰਹਿ ਅੰਤ ਵੇਲਾ ਹਰ ਇੱਕ ਦਾ ਹੀ ਇੱਕੋ ਹੈ ਗਹਿਰੀ ਕਰਕੇ ਨੀਵ ਖੁਦਾਈ ਉੱਪਰ ਮੰਡਪ ਛਾਏ ਮਾਰ ਕੰਡੇ ਤੇ ਕੋਵਦ ਕਾਈ ਜਿਨ ਤ੍ਰਿਨ ਧਰ ਮੂੜ ਬੁਲਾਏ ਚਾਹੇ ਕੋਈ ਮਹਿਲਾਂ ਦੇ ਵਿੱਚ ਹੈ ਚਾਹੇ ਕੋਈ ਕੱਖਾਂ ਦੀ ਕੁੱਲੀ ਦੇ ਵਿੱਚ ਹੈ ਸੰਸਾਰ ਤੇ ਆਉਣਾ ਸੰਸਾਰ ਤੋਂ ਜਾਣਾ ਇਹ ਖੇਡ ਜਿਹੜੀ ਹੈ ਸੰਸਾਰ ਦੀ ਬਣੀ ਹੀ ਹੋਈ ਹੈ ਸਤਿਗੁਰੂ ਪਾਤਸ਼ਾਹ ਜੀ ਹੁਣ ਜਿਹੜੀ ਗੱਲ ਸਾਨੂੰ ਸਮਝਾ ਰਹੇ ਨੇ ਇਹ ਸੱਚ ਕਰੜਾ ਸੱਚ ਕਿਉਂ ਸਾਨੂੰ ਦੱਸ ਰਹੇ ਨੇ ਉਹ ਇਸ ਵਾਸਤੇ ਸਮਝਾ ਰਹੇ ਨੇ ਕਿ ਦੇਖ ਤੂੰ ਸੰਸਾਰ ਤੇ ਆਇਆ ਤੇ ਸੰਸਾਰ ਦੇ ਰਿਸ਼ਤੇ ਨਾਤਿਆਂ ਦੇ ਮੋਹ ਦੇ ਵਿੱਚ ਫਸ ਕੇ ਤੂੰ ਕਈ ਵਾਰ ਪਾਪ ਵੀ ਬੜੇ ਕਮਾਏ
ਬੜਾ ਕੁਝ ਕੀਤਾ। ਦੂਜਿਆਂ ਦਾ ਹੱਕ ਮਾਰ ਮਾਰ ਕੇ ਕਈ ਵਾਰ ਤੂੰ ਆਪਣੀਆਂ ਤਿਜੋਰੀਆਂ ਭਰਨੀਆਂ। ਆਪਣੇ ਬਾਲ ਬੱਚਿਆਂ ਦੇ ਵਾਸਤੇ ਬੜਾ ਕੁਝ ਕੀਤਾ, ਪਰ ਇੱਕ ਗੱਲ ਦਾ ਖਿਆਲ ਕਰੀ, ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਇਹ ਜਿਹੜਾ ਸਰੀਰ ਮਿਲਿਆ ਇਹ ਕਰਮਾਂ ਦੀ ਖੇਤੀ ਆ, ਇਹ ਕਰਮਾਂ ਦਾ ਖੇਤ ਹੈ ਇਹ ਸਰੀਰ। ਇਹਦੇ ਅੰਦਰ ਜੋ ਬੀਜੇਗਾ ਇਸ ਜੀਵਨ ਦੇ ਅੰਦਰ, ਜਿਹੜਾ ਵੀ ਬੀਜ ਬੀਜੇਗਾ ਉਹਦਾ ਫਲ ਜਿਹੜਾ ਉਹ ਤੈਨੂੰ ਪ੍ਰਾਪਤ ਹੋਵੇਗਾ। ਜਿਹਾ ਬੀਜਾ ਸੋ ਲੁਣੈ, ਜੋ ਬੀਜੇਗਾ ਉਹ ਤੈਨੂੰ ਮਿਲੇਗਾ। ਬਾਣੀ ਦੇ ਕਿੱਥਾਂ ਬੜੇ ਪਿਆਰੇ ਬਚਨ ਆਉਂਦੇ ਹਨ। ਪਾਤਸ਼ਾਹ ਕਹਿੰਦੇ ਨੇ, ਕਰਮ ਧਰਤੀ ਸਰੀਰ ਯੁੱਗ ਅੰਤਰ ਜੋ ਬੋਵੈ ਸੋ ਖਾਤ। ਕਹਿੰਦੇ ਇਹ ਜਿਹੜਾ ਸਰੀਰ ਮਿਲਿਆ ਇਸ ਜਗਤ ਦੇ ਅੰਦਰ, ਇਹ ਕਰਮ ਬੀਜਣ ਦੀ ਥਾਂ ਆ। ਤੇ ਕਰਮ ਸਾਧ ਸੰਗਤ ਜੀ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਹੈ ਚੰਗੇ ਤੇ ਦੂਜੇ ਹਨ ਮਾੜੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਕਰਮ ਬੀਜਣ ਵਾਸਤੇ, ਕਰਮ ਦਾ ਬੀਜ ਬੀਜਣ ਵਾਸਤੇ ਤੈਨੂੰ ਇਹ ਸਰੀਰ ਮਿਲਿਆ, ਇਹ ਜੀਵਨ ਮਿਲਿਆ। ਹੁਣ ਜਿਹੜਾ ਵੀ ਤੂੰ ਬੀਜੇਗਾ, ਜੋ ਬੋਵੈ ਸੋ ਖਾਤ, ਜੋ ਬੀਜੇਗਾ ਉਹੀ ਫਸਲ ਤੈਨੂੰ ਪ੍ਰਾਪਤ ਹੋਵੇਗੀ। ਨਾਨਕ ਭਗਤ ਸੋਹੈ ਦਰਬਾਰੈ ਮਨਮੁਖ ਸਦਾ ਭੁਆਤ। ਜਿਹੜਾ ਕੋਈ ਗੁਰੂ ਵਾਲਾ ਬਣ ਗਿਆ ਉਹ ਭਗਤੀ ਦਾ ਬੀਜ ਬੀਜਦਾ, ਜਿਹੜਾ ਕੋਈ ਗੁਰੂ ਤੋਂ ਟੁੱਟ ਗਿਆ ਉਹ ਫਿਰ ਉਹਦੀ ਭਟਕਣਾ ਉਹਦਾ ਭਰਮ ਬਣਿਆ ਹੀ ਰਹਿੰਦਾ ਆ। ਹੁਣ ਇੱਕ ਗੱਲ ਦਾ ਹੋਰ ਖਿਆਲ ਕਰਿਓ, ਬੀਜ ਦੀ ਇੱਕ ਖੇਡ ਹੁੰਦੀ ਆ। ਅਸੀਂ ਵੇਖੋ, ਮਾਣਿਕ ਬੀਜ ਪਾਈਦਾ ਤੇ 20 ਕੁਇੰਟਲ ਦੇ ਕਰੀਬ ਕਣਕ ਨਿਕਲ ਆਉਂਦੀ ਹੈ। ਸਾਧ ਸੰਗਤ, ਬੀਜ ਕੋਈ ਵੀ ਹੋਵੇ ਨਾ, ਉਹ ਹਮੇਸ਼ਾ ਵੱਧ ਫਲਦਾ ਹੈ। ਬੀਜ ਦੀ ਗਿਣਤੀ ਥੋੜ੍ਹੀ ਹੁੰਦੀ ਹੈ, ਬੀਜ ਦੀ ਮਾਤਰਾ ਘੱਟ ਹੁੰਦੀ ਹੈ ਅਤੇ ਫਸਲ ਹਮੇਸ਼ਾ ਹੀ ਵੱਧ ਹੁੰਦੀ ਹੈ। ਉਹ ਭਾਵੇਂ ਬੀਜ ਚੰਗੇ ਕਰਮਾਂ ਦਾ ਬੀਜ ਲਈਏ ਅਤੇ ਭਾਵੇਂ ਮਾੜਿਆਂ ਦਾ ਬੀਜ ਲਈਏ, ਜੇ ਚੰਗੇ ਕਰਮ ਦਾ ਬੀਜ ਬੀਜਾਂਗੇ, ਥੋੜ੍ਹਾ ਕੀਤਾ ਚੰਗਾ ਕਰਮ ਉਹ ਵੱਧ ਫਲਦਾ, ਉਹਦਾ ਵੱਧ ਮਹੱਤਵ ਮਿਲਦਾ। ਜੇ ਮਾੜੇ ਕਰਮ ਦਾ ਬੀਜ ਬੀਜਾਂਗੇ, ਥੋੜ੍ਹਾ ਬੀਜਿਆ ਹੋਇਆ ਮਾੜਾ ਕਰਮ ਉਹ ਵੀ ਫਿਰ ਓਨਾ ਹੀ ਜ਼ਿਆਦਾ ਫਲਦਾ ਆ ਜਿੰਨਾ ਚੰਗੇ ਨੇ ਫਲਣਾ ਹੁੰਦਾ। ਬੀਜ ਦਾ ਕੰਮ ਤਾਂ ਫਲਣਾ ਹੀ ਹੈ, ਆਪਾਂ ਚੰਗਾ ਬੀਜ ਲਈਏ ਜਾਂ ਮਾੜਾ ਬੀਜ ਲਈਏ, ਇਹ ਹੁਣ ਸਾਡੇ 'ਤੇ ਨਿਰਭਰ ਕਰਦਾ। ਸਤਿਗੁਰੂ ਨੇ ਇਹ ਜ਼ਿੰਮੇਵਾਰੀ ਸਾਡੇ 'ਤੇ ਦਿੱਤੀ ਹੈ। ਵੇਖੋ, ਬਾਣੀ ਦੇ ਵਿੱਚ ਕਈ ਵਾਰ ਜਦੋਂ ਇੱਦਾਂ ਦੇ ਬਚਨ ਆਉਂਦੇ ਨੇ ਨਾ ਕਿ ਸਾਰਾ ਕੁਝ ਪਰਮਾਤਮਾ ਦੇ ਹੁਕਮ ਦੇ ਵਿੱਚ, ਉੱਥੇ ਕਈ ਵਾਰ ਨਾ ਬੰਦਾ ਆਪਣੇ ਆਪ ਨੂੰ ਵਿੱਚੋਂ ਸੁਰਖਰੂ ਕਰ ਲੈਂਦਾ, ਆਪਣੇ ਆਪ ਨੂੰ ਬਚਾ ਲੈਂਦਾ ਵੀ ਲੈ ਸਾਰਾ ਕੁਝ ਰੱਬ ਦੇ ਹੁਕਮ ਦੇ ਵਿੱਚ ਹੀ ਹੈ। ਜੇ ਮੈਂ ਸ਼ਰਾਬ ਪੀਂਦਾ ਰੱਬ ਦੇ ਹੁਕਮ ਦੇ ਵਿੱਚ, ਜੇ ਮੈਂ ਆਹ ਕੁਝ ਕਰਦਾ ਰੱਬ ਦੇ ਹੁਕਮ ਦੇ ਵਿੱਚ ਹੈ, ਭਲਿਆ ਬਿਲਕੁਲ ਰੱਬ ਦੇ ਹੁਕਮ ਦੇ ਵਿੱਚ ਹੈ। ਰੱਬ ਨੇ ਤੈਨੂੰ ਆਜ਼ਾਦ ਬਣਾ ਕੇ ਸੰਸਾਰ 'ਤੇ ਭੇਜਿਆ, ਇਹ ਤੂੰ ਰੱਬ ਦੇ ਹੁਕਮ ਦੇ ਵਿੱਚ ਹੈ। ਰੱਬ ਨੇ ਜਿਵੇਂ ਇੱਕ ਘੋੜਾ ਬੱਧਾ ਹੋਵੇ, ਗਾਈ ਬੱਧੀ ਹੋਵੇ, ਬਾਹਰ ਚਰਨ ਵਾਸਤੇ ਖੜਦੇ ਹਾਂ, ਆਪਾਂ ਇੱਕ ਲੰਮਾ ਸਾਰਾ ਰਸਤਾ ਛੱਡ ਦਿੱਤਾ। ਹੁਣ ਉਹ ਗਾਈ ਦੀ ਮਰਜ਼ੀ ਹੈ, ਸਾਡੀ ਮਰਜ਼ੀ ਕੀ ਹੈ, ਸਾਡਾ ਹੁਕਮ ਕੀ ਹੈ ਵੀ ਅਸੀਂ ਕਿੱਲੇ ਦੇ ਨਾਲ ਬੱਧੀ ਹੋਈ ਹੈ ਤਾਂ ਲੰਮਾ ਰਸਤਾ ਛੱਡਿਆ। ਉਹ ਹੁਣ ਸਾਡਾ ਹੁਕਮ ਉਸ ਗਾਈ 'ਤੇ ਇੰਨਾ ਕੁ ਚੱਲੇਗਾ ਵੀ ਉਹ ਜਿੰਨਾ ਲੰਮਾ ਰਸਤਾ ਉਹਦੇ ਤੋਂ ਦੂਰ ਨਹੀਂ ਜਾ ਸਕਦੀ, ਉੱਥੋਂ ਉਹ ਸਾਡਾ ਹੁਕਮ ਹੈ ਉਹਦੇ 'ਤੇ। ਪਰ ਉਸ ਰਸਤੇ ਦੇ ਅੰਦਰ ਅੰਦਰ ਉਹਦੀ ਹੁਣ ਆਪਣੀ ਮਰਜ਼ੀ ਹੈ ਵੀ ਉਹਨੇ ਕਿੱਥੋਂ ਖਾਣਾ ਅਤੇ ਕੀ ਖਾਣਾ, ਖਾਣਾ ਕਿ ਨਹੀਂ ਖਾਣਾ, ਇਹ ਸਾਰੀ ਉਹਦੀ ਮਰਜ਼ੀ ਹੈ। ਪਰਮਾਤਮਾ ਨੇ ਸਾਨੂੰ ਆਪਣੇ ਹੁਕਮ ਦੇ ਕਿੱਲੇ ਦੇ ਨਾਲ ਬੱਧਾ ਹੋਇਆ ਅਤੇ ਫਿਰ ਵੀ ਸਾਨੂੰ ਥੋੜ੍ਹੀ ਜਿਹੀ ਛੋਟ ਦਿੱਤੀ ਹੈ, ਥੋੜ੍ਹੀ ਜਿਹੀ ਆਜ਼ਾਦੀ ਸਾਨੂੰ ਦਿੱਤੀ ਹੈ, ਇਨਸਾਨ ਨੂੰ ਦਿੱਤੀ ਹੈ ਸਾਧ ਸੰਗਤ ਆਜ਼ਾਦੀ। ਅਤੇ ਇਨਸਾਨ ਜੇਕਰ ਉਸ ਆਜ਼ਾਦੀ ਨੂੰ ਮਾਣਦਾ ਹੋਇਆ ਚੰਗੇ ਕਰਮਾਂ ਦਾ ਬੀਜ ਬੀਜੇਗਾ, ਕਿਉਂਕਿ ਇਹ ਬੀਜ ਆਪ ਹੀ ਬੀਜਦਾ, ਇਹ ਰੱਬ ਦਾ ਹੀ ਹੁਕਮ ਹੈ। ਰੱਬ ਦਾ ਹੀ ਹੁਕਮ ਹੈ ਕਿ ਮਾੜਾ ਬੀਜਾਂਗੇ ਤੇ ਮਾੜਾ ਉੱਗੇਗਾ, ਰੱਬ ਦਾ ਹੀ। ਇਹੀ ਕਹਿੰਦੇ ਨਾ, ਸਾਰਾ ਕੁਝ ਰੱਬ ਦੇ ਹੁਕਮ ਦੇ ਵਿੱਚ ਹੀ ਹੈ, ਮਾੜਾ ਅਸੀਂ ਕਰਦੇ ਹਾਂ। ਰੱਬ ਦਾ ਹੁਕਮ ਇਹ ਨਹੀਂ ਕਿ ਤੂੰ ਮਾੜਾ ਕਰ, ਰੱਬ ਦਾ ਹੁਕਮ ਇਹ ਹੈ ਜੇ ਮਾੜਾ ਬੀਜ ਬੀਜੇਗਾ ਮਾੜਾ ਫਲ ਪ੍ਰਾਪਤ ਹੋਵੇਗਾ, ਇਹ ਰੱਬ ਦਾ ਹੁਕਮ ਹੈ। ਸਾਧ ਸੰਗਤ, ਸਤਿਗੁਰੂ ਪਾਤਸ਼ਾਹ ਜੀ ਅੱਗੇ ਸਮਝਾ ਰਹੇ ਨੇ, ਪਾਤਸ਼ਾਹ ਜੀ ਕਹਿੰਦੇ, ਖੇਡ ਤਾਂ ਇਹ ਹੈ ਜੋ ਬੀਜਿਆ ਉਹੀ ਫਸਲ ਵੱਢਣੀ ਹੁੰਦੀ ਹੈ। ਇਸ ਵਾਸਤੇ ਪਾਤਸ਼ਾਹ ਜੀ ਮੇਰੇ 'ਤੇ ਕਿਰਪਾ ਕਰਿਓ ਕਿ ਮੇਰੇ ਕੋਲੋਂ ਨਾਮ ਦਾ ਬੀਜ ਬੀਜਿਆ ਜਾਵੇ। ਨਾਨਕ ਪ੍ਰਭ ਸਰਨਾਗਤੀ ਚਰਨ ਬੋਹਿਥ ਪ੍ਰਭ ਦੇਤ, ਮੈਂ ਤੁਹਾਡੀ ਸ਼ਰਨ ਦੇ ਵਿੱਚ ਪੈ ਗਿਆ, ਸਾਰਾ ਕੁਝ ਹਾਰ ਕੇ ਤੁਹਾਡੇ ਦੁਆਰੇ 'ਤੇ ਆ ਗਿਆ, ਮੇਰੇ 'ਤੇ ਕਿਰਪਾ ਕਰਿਓ, ਮੈਂ ਤੁਹਾਡੇ ਚਰਨਾਂ ਦਾ ਭੋਰਾ ਬਣਿਆ ਰਵਾਂ। ਮੈਨੂੰ ਗੁਰੂ ਪਿਤਾ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਕਿ ਮੈਨੂੰ ਨਾਮ ਦੇ ਨਾਲ ਜੋੜ ਕੇ ਮੇਰਾ ਪਾਰ ਉਤਾਰਾ ਜੀਵਨ ਦਾ ਕਰਵਾ ਲਿਓ, ਅਤੇ ਜਿਹੜੇ ਗੁਰੂ ਦੇ ਚਰਨਾਂ ਦੇ ਵਿੱਚ ਢਹਿ ਪਏ, ਜਿਹੜੇ ਪਰਮਾਤਮਾ ਦੀ ਸ਼ਰਨ ਦੇ ਵਿੱਚ ਪੈ ਗਏ, ਤੇ ਭਾ ਦੋਏ ਨਰਕ ਨਾ ਪਾਈ ਹੈ ਗੁਰ ਰੱਖਣ ਵਾਲਾ ਹੇਤ। ਉਹ ਫਿਰ ਸਾਧ ਸੰਗਤ ਜੀ ਇਸ ਭਾਦੋਏ ਰੂਪੀ ਜੀਵਨ ਦੇ ਵਿੱਚ
ਕੱਲੀ ਭਾਦੋ ਦੇ ਮਹੀਨੇ ਦੀ ਗੱਲ ਨਹੀਂ ਵੀ ਉਹ ਭਾਦੋ ਦੇ ਮਹੀਨੇ ਚ ਨਰਕਾਂ ਚ ਨਹੀਂ ਪੈਂਦੇ ਨਹੀਂ ਭਾਦੋ ਇੱਥੇ ਪੂਰੇ ਦੇ ਪੂਰੇ ਜੀਵਨ ਦੇ ਬਾਬਤ ਹੀ ਹੈ ਵੀ ਜਿਹੜਾ ਭਾਦੋ ਹੀ ਸ਼ਬਦ ਆਇਆ ਨਾ ਦੋਵੇਂ ਵਾਰ ਪਹਿਲੀ ਪੰਕਤੀ ਵਿੱਚ ਤੇ ਆਖਰੀ ਦੇ ਵਿੱਚ ਇਸ ਪੂਰੇ ਹੀ ਇਨਸਾਨੀ ਜੀਵਨ ਨੂੰ ਡਿਫਾਈਨ ਕਰ ਰਿਹਾ ਇਸ ਸ਼ਬਦ ਇਨਸਾਨੀ ਜੀਵਨ ਦੀ ਗੱਲ ਕਰ ਰਿਹਾ ਸਾਰੇ ਦੇ ਸਾਰਾ ਜੀਵਨ ਉਹਨਾਂ ਦਾ ਜਿਹੜੇ ਪਰਮਾਤਮਾ ਦੀ ਸ਼ਰਨ ਦੇ ਵਿੱਚ ਪੈ ਜਾਂਦੇ ਨੇ ਗੁਰੂ ਦੀ ਕਿਰਪਾ ਜਿਨ੍ਹਾਂ ਤੇ ਹੁੰਦੀ ਹੈ ਸਾਧ ਸੰਗਤ ਉਹਨਾਂ ਦਾ ਭਰਮ ਦੂਰ ਹੁੰਦਾ ਹੈ ਉਹਨਾਂ ਤੇ ਬਖਸ਼ਿਸ਼ ਹੁੰਦੀ ਹੈ ਸੇ ਭਾਦੋ ਹੀ ਨਰਕ ਨਾ ਪਾਈ ਹੈ ਗੁਰ ਰੱਖਣ ਵਾਲਾ ਹੇਤ ਜਿਨ੍ਹਾਂ ਨੇ ਰਖਵਾਲੇ ਰੱਖਣ ਵਾਲੇ ਗੁਰੂ ਦੇ ਨਾਲ ਪ੍ਰੇਮ ਪਾਲਿਆ ਵੇਖੋ ਭਰਮ ਜਿਹੜਾ ਉਹ ਬਿਮਾਰੀ ਜੇ ਮੈਂ ਆਰੰਭ ਚ ਬੇਨਤੀ ਕੀਤੀ ਸੀ ਭਰਮ ਬਿਮਾਰੀ ਹੈ ਤੇ ਇਸ ਬਿਮਾਰੀ ਦੀ ਦਵਾਈ ਕੀ ਹੈ ਇਸ ਬਿਮਾਰੀ ਦਾ ਇਲਾਜ ਕੀ ਹੈ ਇਲਾਜ ਇਹਦਾ ਹੈ ਕਬੀਰ ਜੀ ਕਹਿੰਦੇ ਦੇਖੋ ਭਾਈ ਗਿਆਨ ਕੀ ਆਈ ਆਂਦੀ ਸਭੈ ਉਡਾਣੀ ਭਰਮ ਕੀ ਟਾਟੀ ਰਹਿ ਨਾ ਮਾਇਆ ਬਾਂਦੀ ਕਹਿੰਦੇ ਜਿਵੇਂ ਇੱਕ ਘਾਹ ਦੀ ਕਿਸੇ ਨੇ ਛੰਨ ਪਾਈ ਹੋਵੇ ਛੱਪੜੀ ਪਾਈ ਹੋਵੇ ਸਾਧ ਸੰਗਤ ਘਾਹ ਦੀ ਕੱਖਾਂ ਦੀ ਕੁੱਲੀ ਕਿਸੇ ਨੇ ਬਣਾਈ ਹੋਵੇ ਨਾ ਖੁੱਲੇ ਥਾਂ ਤੇ ਜਦੋਂ ਹਨੇਰੀ ਆਉਂਦੀ ਹੈ ਉਹ ਕੱਖਾਂ ਦੀ ਕੁੱਲੀ ਨੂੰ ਉਡਾ ਕੇ ਲੈ ਜਾਂਦੀ ਹੈ ਭਗਤ ਕਬੀਰ ਜੀ ਕਹਿੰਦੇ ਏਦਾਂ ਹੀ ਜਦੋਂ ਭਰਮ ਦੀ ਕੱਖਾਂ ਦੀ ਕੁੱਲੀ ਕਿਸੇ ਨੇ ਪਾਈ ਹੋਵੇ ਤੇ ਜਦੋਂ ਫਿਰ ਗਿਆਨ ਦੀ ਹਨੇਰੀ ਆਉਂਦੀ ਗਿਆਨ ਕੀ ਆਉਂਦੀ ਆਉਂਦੀ ਹੈ ਉਹ ਭਰਮ ਨੂੰ ਉਡਾ ਕੇ ਲੈ ਜਾਂਦੀ ਹੈ ਫਿਰ ਮਾਇਆ ਵੀ ਉਹਨੂੰ ਬੰਨ ਨਹੀਂ ਸਕਦੀ ਭਗਤ ਕਬੀਰ ਸਾਹਿਬ ਜੀ ਇਹ ਸਮਝਾ ਰਹੇ ਨੇ ਭਰਮ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ ਉਹ ਹੈ ਸਤਿਗੁਰੂ ਦਾ ਗਿਆਨ ਸਤਿਗੁਰੂ ਦਾ ਉਪਦੇਸ਼ ਉਹ ਉਪਦੇਸ਼ ਜੀਵਨ ਦੇ ਵਿੱਚ ਆ ਜਾਵੇ ਤੇ ਫਿਰ ਮਨੁੱਖ ਨੂੰ ਇਹ ਸਮਝ ਆ ਜਾਂਦੀ ਹੈ ਫਿਰ ਮਨੁੱਖ ਸੰਸਾਰ ਦੇ ਪਦਾਰਥਾਂ ਦੇ ਵਿੱਚ ਰਹਿੰਦਾ ਹੈ ਵੇਖੋ ਇਹ ਪਦਾਰਥ ਬੰਦੇ ਦੇ ਹੀ ਭੋਗਣ ਵਾਸਤੇ ਨੇ ਇਹ ਸਾਰਾ ਕੁਝ ਮਨੁੱਖ ਦੇ ਕਰਕੇ ਹੀ ਬਣਿਆ ਹੋਇਆ ਪਰਮਾਤਮਾ ਦੀ ਖੇਡ ਦੇ ਅੰਦਰ ਪਰ ਇਸ ਸਭ ਕੁਝ ਨੂੰ ਭੋਗਦਾ ਹੋਇਆ ਆਪਣੇ ਘਰ ਪਰਿਵਾਰ ਦੇ ਵਿੱਚ ਸੁਖੀ ਵਸਦਾ ਹੋਇਆ ਇਨਸਾਨ ਮੋਹ ਮਾਇਆ ਦੀਆਂ ਖੇਡਾਂ ਦੇ ਵਿੱਚ ਵੀ ਉਹ ਇਨਸਾਨ ਫਿਰ ਪਰਮਾਤਮਾ ਨੂੰ ਕਦੇ ਨਹੀਂ ਭੁੱਲਦਾ ਜਿਵੇਂ ਇੱਕ ਮੁਰਗਾਬੀ ਪਾਣੀ ਦੇ ਉੱਤੇ ਤੈਰਦੀ ਜਾਂਦੀ ਹੈ ਆਪਣੇ ਖੰਭ ਗਿੱਲੇ ਨਹੀਂ ਹੋਣ ਦਿੰਦੀ ਜਿਵੇਂ ਇੱਕ ਕਿਸ਼ਤੀ ਪਾਣੀ ਦੇ ਉੱਪਰ ਦੀ ਤੈਰਦੀ ਪਾਰ ਹੋ ਜਾਂਦੀ ਹੈ ਪਾਣੀ ਦੇ ਉੱਤੇ ਕਿਸ਼ਤੀ ਰਹੇਗੀ ਤੇ ਤੈਰਦੀ ਰਹੇਗੀ ਜੇ ਪਾਣੀ ਕਿਸ਼ਤੀ ਦੇ ਵਿੱਚ ਆ ਗਿਆ ਤੇ ਡੁੱਬ ਜਾਵੇਗਾ ਇਸੇ ਤਰ੍ਹਾਂ ਹੀ ਜੇ ਮਨ ਮਾਇਆ ਦੇ ਉੱਪਰ ਰਹੇਗਾ ਤੈਰਦਾ ਰਹੇਗਾ ਉਸ ਮਾਇਆ ਦੇ ਪਾਣੀ ਦੇ ਆਸਰੇ ਤੈਰਦਾ ਰਹੇਗਾ ਪਾਰ ਹੋ ਜਾਏਗਾ ਪਰ ਜੇ ਮਾਇਆ ਮਨ ਦੀ ਕਿਸ਼ਤੀ ਦੇ ਅੰਦਰ ਆ ਗਈ ਉਹ ਡੁੱਬ ਜਾਵੇਗਾ ਸੋ ਸਤਿਗੁਰੂ ਨੇ ਇਹੀ ਸਾਨੂੰ ਵਾਰ ਵਾਰ ਸਮਝਾਇਆ ਕਿ ਸੰਸਾਰ ਦੇ ਪਦਾਰਥ ਇਹ ਤੇਰੇ ਕਰਕੇ ਹੀ ਸਾਰਾ ਕੁਝ ਬਣਿਆ ਹੋਇਆ ਤੇਰੇ ਭੋਗ ਦੇ ਵਾਸਤੇ ਹੀ ਹੈ ਪਰ ਕਿਤੇ ਇਹ ਨਾ ਹੋਵੇ ਕਿ ਤੂੰ ਇਹਨਾਂ ਦੇ ਚਿੱਤ ਦੇ ਵਿੱਚ ਇਹਨਾਂ ਦੇ ਵਿੱਚ ਆਪਣਾ ਚਿੱਤ ਜੋੜ ਕੇ ਨਾਮ ਨੂੰ ਭੁਲਾ ਲਵੇ ਜਾਂ ਗੁਰੂ ਦੀ ਬਾਣੀ ਨੂੰ ਕਿਤੇ ਭੁਲਾ ਲਵੇ ਇਹ ਛੇੜ ਤੇਰੇ ਜੀਵਨ ਦੀ ਨਾ ਬਣੇ ਆਪਾਂ ਵੀ ਅਰਦਾਸ ਕਰੀਏ ਕਿ ਸਤਿਗੁਰੂ ਪਾਤਸ਼ਾਹ ਜੀ ਜਿੱਥੇ ਸਾਨੂੰ ਸੰਸਾਰ ਦੀਆਂ ਦਾਤਾਂ ਆਪ ਜੀ ਨੇ ਬਖਸ਼ਿਸ਼ ਕਰਨੀਆਂ ਨੇ ਵੇਖੋ ਦਾਤਾਂ ਵੀ ਜਿਹੜੀਆਂ ਨੇ ਅਸੀਂ ਗੁਰੂ ਦੇ ਕੋਲੋਂ ਗੁਰੂ ਪਿਤਾ ਦੇ ਕੋਲੋਂ ਹੀ ਮੰਗਣੀਆਂ ਮੈਂ ਬੇਨਤੀ ਕਰਦਾ ਹੁੰਦਾ ਕਿ ਜਦੋਂ ਗੁਰੂ ਨੂੰ ਆਪਾਂ ਪਿਤਾ ਕਹਿ ਲਈਏ ਨਾ ਪਿਓ ਕਹਿ ਲਈਏ ਤੇ ਫਿਰ ਧੀ ਪੁੱਤ ਨੇ ਮੰਗਣਾ ਤੇ ਪਿਓ ਦੇ ਕੋਲੋਂ ਹੀ ਆ ਕਿਸੇ ਹੋਰ ਦੇ ਕੋਲੋਂ ਥੋੜ੍ਹਾ ਮੰਗਣਾ ਹੁਣ ਆਪਾਂ ਨੂੰ ਜੋ ਕੋਈ ਦਾਤ ਚਾਹੀਦੀ ਹੈ ਸੰਸਾਰ ਦੀਆਂ ਦਾਤਾਂ ਵੀਰੇ ਮੰਗਣੀਆਂ ਗੁਰੂ ਦੇ ਕੋਲੋਂ ਹੀ ਆ ਪਰ ਜੇ ਬਾਕੀ ਕੁਝ ਮੰਗਣਾ ਉੱਥੇ ਇਹ ਵੀ ਮੰਗੀਏ ਕਿ ਸਤਿਗੁਰੂ ਪਾਤਸ਼ਾਹ ਜੀ ਸਾਡੇ ਹਿਰਦਿਆਂ ਦੇ ਵਿੱਚ ਤੁਹਾਡੀ ਬਾਣੀ ਦਾ ਪ੍ਰਕਾਸ਼ ਹੋ ਜਾਵੇ ਨਾਮ ਦੀ ਦਾਤ ਸਾਨੂੰ ਬਖਸ਼ੋ ਤਾਂ ਕਿ ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਤੁਹਾਡੀ ਯਾਦ ਦੇ ਵਿੱਚ ਜੁੜਿਆ ਇੱਕ ਇੱਕ ਪਲ ਜਿਹੜਾ ਇੱਕ ਇੱਕ ਮੂਰਤ ਇੱਕ ਇੱਕ ਦਿਨ ਮਹੀਨਾ ਸਾਰਾ ਕੁਝ ਸਫਲਾ ਹੋ ਜਾਵੇ ਮਹਾਂ ਦਿਵਸ ਮੂਰਤ ਭਲੇ ਜਿਸ ਕੋ ਨਜ਼ਰ ਕਰੇ ਨਾਨਕ ਮੰਗੈ ਦਸਤਦਾਨ ਕਿਰਪਾ ਕਰੋ ਹਰੇ ਤੁਹਾਡੇ ਦਰਸ਼ਨ ਹੋਣ ਇਹ ਕਿਰਪਾ ਸਾਡੇ ਤੇ ਕਰੋ ਤੇ ਫਿਰ ਸਾਰਾ ਹੀ ਮਾਂ ਦਿਵਸ ਮੂਰਤ ਸਾਰਾ ਕੁਝ ਹੀ ਭਲਾ ਸਾਰਾ ਸਮਾਂ ਜਿਹੜਾ ਸਾਰਾ ਜੀਵਨ ਉਹ ਚੰਗਾ ਬਤੀਤ ਹੁੰਦਾ ਇੰਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ ਬਹੁਤ ਬਹੁਤ ਧੰਨਵਾਦ ਆਪ ਸਾਰੀਆਂ ਸੰਗਤਾਂ ਦਾ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਜੁੜ ਬੈਠ ਕੇ ਆਪ ਜੀ ਨੇ ਵਿਚਾਰਾਂ ਸ਼੍ਰਵਣ ਕੀਤੀਆਂ ਸਮੂਹ ਪ੍ਰਬੰਧਕ ਜਨਾਂ ਦਾ ਸਤਿਕਾਰਯੋਗ ਭਾਈ ਸੁਖਦੇਵ ਸਿੰਘ ਜੀ ਹੁਣਾਂ ਦਾ ਧੰਨਵਾਦ ਜਿਹੜੇ ਸਮੇਂ ਸਮੇਂ 'ਤੇ ਹੁਕਮ ਲਗਾ ਕੇ ਆਪ ਸੰਗਤਾਂ ਦੇ ਦਰਸ਼ਨ ਦਾਰੇ ਕਰਵਾਉਂਦੇ ਰਹਿੰਦੇ ਨੇ ਅਤੇ ਕੋਟਾਨ ਕੋਟ ਸ਼ੁਕਰਾਨਾ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਨ੍ਹਾਂ ਨੇ ਕਿਰਪਾ ਕੀਤੀ ਆਪਣੇ ਚਰਨਾਂ ਅੰਦਰ ਜੁੜ ਬੈਠਣ ਦਾ ਇਹ ਸੁਭਾਗੜਾ ਸਮਾਂ ਸਾਨੂੰ ਸਾਰਿਆਂ ਨੂੰ ਬਖਸ਼ਿਆ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਦਿਆਂ ਹੋਇਆਂ ਅੱਗੇ ਵਾਸਤੇ ਅਸੀਸ ਬਖਸ਼ਦਿਆਂ ਹੋਇਆਂ ਇੱਕ ਵਾਰ ਫਿਰ ਸਾਰੀ ਸੰਗਤ ਪਿਆਰ ਅਦਬ ਸਹਿਤ ਫਤਿਹ ਸਾਂਝੀ ਕਰੋ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ।